कांग्रेस जे थोड़ा बहुत विरोध हो रहा दूजे पासे थप्पड़ भी वज रहे हैं। राघव चड्ढा पूंछ दब के भजदा कि नहीं भजदा गड्डियां च बैठ के। इनकम है कैप्टन ते बादलां दी अट्टी सट्टी दे पेट इन्हां दे टैंकां च है। ये 3 लाख करोड़ रुपया जिहड़ा इन्हें कमाया ना ये सारा हराम दा है। ये हराम ते ईमान दी लड़ाई है मित्रा, और ये हराम दा पैसा इन्हां नूं फलना नहीं। बादल भैया कहिंदे ने ना, बादल भैया वड्डा भाई मेरा, तो वड्डा भाई मैनूं किसे पासे मैं तां मचला बुढ़ा कहना। अच्छा जिहड़े हुण कैप्टन वर्गे ने ये ताता थैया क्यों करदे सी, क्यों खेदे इहदे जमाई ते 200 करोड़ दा केस पाता सी, ये तो उदों चीकां मारन लगदे आई आई इहदी बांह मरोड़ दे जदों। ये तो आपकी जान बचाउण नूं लड़दा रहा है, ये पंजाब बचाउण नूं कित्थे लड़िया। केजरीवाल आया कहिंदा मुद्दा ही नहीं है ड्रग, क्यों ड्रग मुद्दा नहीं है, क्योंकि बूट चट्टे ने मजीठिए दे, जदों बूट ही चट ले और माफी मंग ली तो मुद्दा आपे नहीं। वेखो एक गल नूं समझो कि कांग्रेस जे थोड़ा बहुत विरोध हो रहा दूजे पासे थप्पड़ भी वज रहे, घुसुन भी वज रहे, राघव चड्ढा पूंछ दब के भजदा कि नहीं भजदा गड्डियां च बैठ के। ये हर एक पार्टी का सिलसिला है, क्योंकि टिकट का दावेदार एक नहीं हुंदा। असीं एप्लीकेशन मंगते ना भाजी, तो एप्लीकेशन तेरह आउंदियां, तो वह बिल्कुल वाजिब गल है। उहदे च ये थोड़ा ना कि असीं किसी नूं रोकता या किसी नूं मना करता, बिल्कुल नहीं। वो साडा परिवार है, असी परिवारक मसले सुलटावांगे, प्यार मुहब्बत नाल सुलटावांगे, इज्जत मान दे के सुलटावांगे। मैं तुहानूं पहलां भी कहा कि साडे कोल जे सरकार बनदी है 4000 चेयरमैनियां ने, वो MLA दे बच्चियां दे कोल नहीं जाणगियां। जे सिद्धू कोल ताकत होई निर्णय लैण दी ते वो सारियां वर्करां कोल जाणगियां। जरूरी नहीं है, ये टीम गेम है। जरूरी नहीं है कि एक टीम दे विच 11 दी थां ते 16 खेलण, कोई 12th मैन भी बनता है। मैं आपदे हत्थां दे विच जदों क्रिकेट टीम च हुंदा सीगा ते पानी दियां ट्रालियां लैके गया, समझो नहीं। हरेक बंदा आपदे आपदे रोल दे विच फिट हुंदा महाराज, ते कोई विकेट कीपर है, कोई ओपनिंग बैट्समैन है, कोई होर है। यथा योग थां दे उत्ते असीं सम्मान देंगे। और मैं वेदां दे विचों एक कोट दे रहा, ये मेरी जिन्नी की सोच है, मेरा वेदां दा जिन्ना का अध्ययन है, उहदे हिसाब नाल तुहानूं कोट दे रहा कि ऐसा कोई शब्द नहीं, ऐसा कोई अक्षर नहीं जिहड़ा शब्द ना बन सके, ऐसा कोई अक्षर नहीं जिहड़ा शब्द ना बन सके, ऐसा कोई पौधा नहीं, कोई बूटी नहीं जिहड़ी औषधी ना बन सके, ते कांग्रेस दा ऐसा कोई वर्कर नहीं जिन्हों यथा योग थां दे उत्ते असी सम्मानित करके स्थापित ना कर सके। इस करके नहीं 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 देखो इस तरह है भाजी कि मैं अज इत्थे क्यों आया, तुसीं देखियो कल तो बेहतर होएगा। वेखो नाराजगियां उहनां नाल ही हुंदियां जिन्हां नाल प्यार हुंदा, जिन्हों मैं जानदा नहीं उहदे नाल मैं नाराज़ किवें हो सकदा। सिद्धू साहब किन्नियां सीटां आ सकदियां पंजाब कांग्रेस? वेखो मैं कोई पहली गल जोशी नहीं, नंबर दो ये बड़ा वड्डा हंकार हुंदा कि तुसीं ये कहो जी इन्नियां इन्नियां इन्नियां। मैं तो यह कह सकदा जे कलैरिटी दित्ती हाईकमांड ने तो जितों जो जितों असी मंगी है, तो कलैरिटी दित्ती और असी एक देखो 5 तो 10% वोटां मैं तुहानूं दावे ना कहना ये रोड मैप ना वधनगियां। ये जिहड़े साडा मैनीफेस्टो आएगा ये मैनीफेस्टो 2000 पेजां का नहीं होएगा। एक मिनट यार हुण मैनूं जवाब देण देना, जो सवाल पुछे तो मैनूं जवाब देण दे मित्रा, समझ नहीं। ये उस मैनीफेस्टो दे नाल सीटां वधनगियां, लेकिन यह हंकार होएगा जे मैं कहाँगा जी इनियाँ आनगियां इनियाँ, क्योंकि बड़ा कुछ यह जहा जिहदी कलैरिटी हाईकमांड ने हजे देनी है। जदों वह कलैरिटी आ जाएगी ये मैं नहीं तुसी नहीं ये पंजाब दे लोग दसणगे किनियाँ आउणगियां, क्योंकि लोकतंत्र दे विच मत पेटी दे गर्भ चों पैदा हुंदा राजा और लोग बणाउंदे आ राजा और लोग बणाउंदे आ रंक। मैं कहना मेरी पार्टी जो भी स्टैंड लैंदी है हमेशा मजलूमों लई लैंदी है। तुसीं प्रियंका जी नूं देखिया होना घरां च जांदे, घरां च नहीं वड़न दिंदे सी। मैं गया लखीमपुर खेरी याद है तुहानूं, मैं उत्थे भुख हड़ताल ते बैठा सी और मैं जान दिंदा उत्थे आपदी, जे वह इंसाफ ना हुंदा अगले दिन कीता, शायद मेरे बारे जानदे आ उह, समझदे हो ना। इस करके असी हमेशा गुरु गोबिंद सिंह दे पूर्णियां ते चलदे हां। जुल्म करना जे पाप है ते जुल्म सहना उदों वड्डा पाप है, इस तों वड्डा जघन्य अपराध
ਧਰਤੀ 'ਤੇ ਕੋਈ ਹੈ ਹੀ ਨਹੀਂ ਕਿ ਤੁਸੀਂ ਨਿੱਕੀ ਜਿਹੀ ਬੱਚੀ ਨੂੰ ਜ਼ਲੀਲ ਕਰਕੇ ਉਹਦੇ ਨਾਲ ਬਲਾਤਕਾਰ ਕਰੋ। ਮੈਂ ਕਹਿੰਦਾ ਫਾਹੇ ਲਾ ਦੇਣਾ ਚਾਹੀਦਾ ਇਹੋ ਜਿਹੇ ਲੋਕਾਂ ਨੂੰ। ਔਰ ਤੁਸੀਂ ਦੇਖੋਗੇ ਬਾਹਰਲੇ ਦੇਸ਼ਾਂ ਦੇ ਵਿੱਚ ਦ ਲੋ ਇਜ਼ ਫੀਅਰਡ, ਜਿਹੜਾ ਕਾਨੂੰਨ ਹੈ ਨਾ ਉਹਦਾ ਡਰ ਹੈ, ਉਹਦਾ ਭੈ ਹੈ। ਹਿੰਦੁਸਤਾਨ ਦੀ ਤ੍ਰਾਸਦੀ ਹੈ ਕਿ ਹਿੰਦੁਸਤਾਨ ਦੇ ਵਿੱਚ ਕਾਨੂੰਨ ਦਾ ਕੋਈ ਭੈ ਹੀ ਹੈ ਨਹੀਂ। ਜਿਹੜਾ ਦੇਖੋ ਚੇਨੀ ਖਿੱਚ ਲੈਂਦਾ, ਜਿਹੜਾ ਦੇਖੋ ਕੁਛ ਕਹਿੰਦਾ। ਮੈਂ ਕਹਿੰਦਾ ਪੁਲਿਸ ਦਾ ਸਿਆਸੀਕਰਨ ਹੋਣ ਤੋਂ ਬਚਾਵਾਂਗੇ, ਇੰਸਟੀਟਿਊਸ਼ਨਸ ਦਾ ਸਿਆਸੀਕਰਨ ਹੋਣ ਤੋਂ ਬਚਾਵਾਂਗੇ, ਔਰ ਇਹਨਾਂ ਦੀ ਇੰਡੀਪੈਂਡੈਂਸ ਦੇਵਾਂਗੇ। ਪੁਲਿਸ ਰਿਫੋਰਮਸ ਸਾਡੇ ਮੈਨੀਫੈਸਟੋ ਦਾ ਬੜਾ ਅਹਿਮ ਹਿੱਸਾ ਹੋਏਗਾ। ਸਿੰਗਲ ਵਿੰਡੋ ਸਿਸਟਮ ਕਾਰੋਬਾਰੀਆਂ ਲਈ, ਵਪਾਰੀਆਂ ਲਈ ਇੱਕ ਥਾਂ ਦੇ ਉੱਤੋਂ ਪਰਮਿਸ਼ਨ। 170 ਸਰਵਿਸਿਜ਼ ਜਿਹੜੀਆਂ ਮੈਂ ਰਾਹੁਲ ਜੀ ਨਾਲ ਡਿਸਕਸ ਕੀਤੀਆਂ, ਸਰਕਾਰ ਤੁਹਾਡੇ ਦੁਆਰ 170 ਸਰਵਿਸਿਜ਼, ਚਾਹੇ ਬਰਥ ਸਰਟੀਫਿਕੇਟ, ਡੈਥ ਸਰਟੀਫਿਕੇਟ, ਲਾਇਸੈਂਸ, ਠੀਕ ਹੈ, ਕੋਈ ਪਰਮਿਸ਼ਨ, ਕਿਸੇ ਤਰ੍ਹਾਂ ਦੀ ਵੀ ਕੋਈ ਪਰਮਿਸ਼ਨ, ਹੈਂਜੀ, ਇਹ ਸਾਰੀਆਂ ਤੁਹਾਡੇ ਘਰੇ ਆਉਣਗੀਆਂ। ਇੰਟਰਫੇਸ, ਇੱਕ ਮਿੰਟ, ਤੁਸੀਂ ਇੱਕ ਸਵਾਲ ਪੁੱਛ ਲਿਆ, ਹੁਣ ਅਗਲੇ ਬੰਦੇ। ਇਹ ਤੁਹਾਡਾ ਜਵਾਬ ਮੈਂ ਜਿਹੜਾ ਦੇਣਾ ਚਾਹੁੰਦਾ ਸੀਗਾ ਉਹ ਦੇ ਚੁੱਕਿਆ। ਅਗਲਾ ਸਵਾਲ ਮੈਂ ਤੁਹਾਡੇ ਕੋਲ ਫੇਰ ਆਵਾਂਗਾ ਭਾਜੀ। ਇਹ ਤਾਂ ਉਹਨਾਂ ਤੋਂ ਪੁੱਛਦੇ ਦੱਸ ਸਕਦਾ, ਮੈਂ ਤਾਂ ਨਹੀਂ ਦੱਸ ਸਕਦਾ ਬਈ ਯਾਰ, ਮੇਰੀ ਪਾਰਟੀ ਦਾ ਉਹਨਾਂ ਨੇ ਮੇਰੇ ਤੋਂ ਪੁੱਛ ਕੇ ਤਾਂ ਦੂਜੀ 'ਤੇ ਨਹੀਂ ਲੜੀ। ਮੈਂ ਕਹਿੰਦਾ ਪਾਰਟੀ ਪ੍ਰਧਾਨ ਹੋਣ ਦੇ ਨਾਤੇ ਵੀ ਇੱਕ ਚੀਫ ਮਿਨਿਸਟਰ, ਦੇਖੋ ਯਾਰ ਮੇਰੀ ਇੱਕ ਗੱਲ ਨੂੰ ਸੁਣੋ, ਲੋਕ ਦੱਸ ਦੇਣਗੇ ਕੌਣ ਕਿੱਥੋਂ ਜਿੱਤ ਰਿਹਾ, ਕੌਣ ਕਿੱਥੋਂ ਹਾਰ ਰਿਹਾ। ਵੇਖੋ ਇਹ ਗੱਲਾਂ ਆਪਾਂ ਨਾ ਕਰੀਏ। ਜੇ ਚਰਨਜੀਤ ਚੰਨੀ ਨੂੰ ਪਾਰਟੀ ਹਾਈਕਮਾਂਡ ਨੇ ਕਿਸੇ ਦੂਸਰੀ ਥਾਂ ਤੋਂ ਵੀ ਲੜਾਉਣ ਦੀ ਇਜਾਜ਼ਤ ਦਿੱਤੀ ਹੈ ਤਾਂ ਕੁਛ ਸੋਚ ਕੇ ਦਿੱਤਾ ਹੁਣ। ਦੇਖੋ ਸਾਡੇ ਸਰਪ੍ਰਸਤ, ਸਾਡੇ ਰਹਿਨੁਮਾ, ਸਾਡੇ ਰਹਿਬਰ ਦੋਹਾਂ ਨੇ ਉਹਨਾਂ ਨੂੰ ਕਿਹਾ ਕਿ ਇਹ ਕਲੈਰਿਟੀ ਜ਼ਰੂਰੀ ਹੈ ਜੀ। ਤੁਹਾਨੂੰ ਯਾਦ ਹੈ ਪਿਛਲੀ ਵਾਰ ਇਹ ਮੈਨੂੰ ਕਹਿੰਦੇ ਡਿਪਟੀ ਸੀ ਐਮ ਆਜਾ, ਮੈਂ ਕਿਹਦਾ ਬਣਾ, ਅਤੇ ਬਰਾਤ ਤੁਤਰੂ ਤੁਤਰੂ ਕਰੀ ਫਰੀ ਆ, ਬਹੂ ਪਿੱਪਲ ਥੱਲੇ ਸੁੱਤੀ ਪਈ ਆ, ਦੱਸ ਲਾੜਾ ਕੌਣ ਹੈ ਤੇਰਾ, ਮੈਂ ਕਹਿ ਕਹਿ ਕੇ ਮਾਰਤੇ। ਅੱਜ ਦੀ ਡੇਟ ਦੇ ਵਿੱਚ ਰਾਹੁਲ ਗਾਂਧੀ ਜੀ ਉਸੇ ਪੰਜਾਬ ਮਾਡਲ ਨੂੰ ਅੱਗੇ ਵਧਾ ਕੇ ਗਏ ਆ, ਡਿਜੀਟਲ ਪੰਜਾਬ ਨੂੰ ਅੱਗੇ ਵਧਾ ਕੇ ਗਏ ਆ, ਸਰਪੰਚਾਂ ਦੀਆਂ ਤਾਕਤਾਂ ਨੂੰ ਅੱਗੇ ਵਧਾ ਕੇ, 170 ਤਾਕਤਾਂ ਜਿਹੜਾ ਰਾਜੀਵ ਜੀ ਦਾ ਸੁਪਨਾ ਸੀਗਾ। ਇੱਕ ਮਿੰਟ ਹੁਣ ਮੈਨੂੰ ਬੋਲ, ਹਰ ਉਹ ਵਿਜ਼ਨ ਦੇ ਕੇ ਗਏ ਆ। ਇਹ 5 ਕਾਰਪੋਰੇਸ਼ਨਾਂ ਬਣਾ ਕੇ 30,000-40,000 ਕਰੋੜ ਰੁਪਈਆ ਕੱਢ ਕੇ ਉਹਨੂੰ ਡਬਲ ਕਰਨ ਦੀ ਵਿਜ਼ਨ ਦੇ ਕੇ ਗਏ ਆ। ਪੰਜਾਬ ਦੇ ਲਾਅ ਐਂਡ ਆਰਡਰ ਦੀ ਪ੍ਰੋਬਲਮ ਨੂੰ ਛੱਡ ਕੇ ਸਭ ਤੋਂ ਵੱਡੀ ਪ੍ਰੋਬਲਮ ਇਨਕਮ ਹੈ। ਅੱਜ ਮੈਂ ਸਟੇਜ 'ਤੇ ਖੜ੍ਹ ਕੇ ਕਿਹਾ, ਕੋਈ ETT ਟੀਚਰ ਜਿਹੜਾ ਪੈਨਸ਼ਨ ਲੈਣ ਵਾਲਾ, ਪੇ ਕਮਿਸ਼ਨ ਠੋਕ ਕੇ ਕਹਿਣਾ ਮੈਂ ਪਹਿਲੇ ਮਹੀਨੇ ਤੋਂ ਦੇ ਸਕਦੇ ਹਾਂ, ਲੇਕਿਨ ਇਨਕਮ ਕਿੱਥੇ ਹੈ? ਇਨਕਮ ਹੈ ਕੈਪਟਨ ਅਤੇ ਬਾਦਲਾਂ ਦੀ ਅੱਟੀ ਸੱਟੀ ਦੇ ਪੇਟ ਇਹਨਾਂ ਦੇ ਟੈਂਕਾਂ 'ਚ ਹੈ। ਇਹ 3,00,000 ਕਰੋੜ ਰੁਪਈਆ ਜਿਹੜਾ ਇਹਨਾਂ ਨੇ ਕਮਾਇਆ ਨਾ, ਇਹ ਸਾਰਾ ਹਰਾਮ ਦਾ ਹੈ। ਇਹ ਹਰਾਮ ਅਤੇ ਇਮਾਨ ਦੀ ਲੜਾਈ ਹੈ ਮਿੱਤਰਾ, ਔਰ ਇਹ ਹਰਾਮ ਦਾ ਪੈਸਾ ਇਹਨਾਂ ਨੂੰ ਫਲਣਾ ਨਹੀਂ। ਬਾਦਲ ਦੇਖ ਕੇ ਜਾਊ ਇਹਨਾਂ ਦੀਆਂ ਜਦੋਂ ਖਿਲਰੀਆਂ ਨਾ ਸਾਰੀਆਂ, ਕਮਾਣੀ ਨਾ ਪਈਆ ਗੱਡੀ 'ਚ ਉੱਤੇ ਬਾਦਲ ਭਈਆ, ਸਮਝਾ ਨਹੀਂ, ਬਾਦਲ ਭਈਆ ਕਹਿੰਦੇ ਨੇ ਨਾ, ਬਾਦਲ ਭਈਆ ਵੱਡਾ ਭਾਈ, ਮੇਰਾ ਤਾਂ ਵੱਡਾ ਭਾਈ, ਮੈਨੂੰ ਕਿਸੇ ਪਾਸੇ ਨਹੀਂ, ਮੈਂ ਤਾਂ ਮਚਲਾ ਬੁੜਾ ਕਹਿਣਾ ਇਹਨੂੰ, ਸਮਝਾ ਨਹੀਂ। ਇਹ ਇਹਨਾਂ ਕੋਲ ਨਾ ਕਮਾਣੀ ਹੈ ਅਤੇ ਉਹ ਕਹਿੰਦਾ ਡਬਲ ਇੰਜਨ, ਇਹਦਾ ਤਾਂ ਇੰਜਨ ਕਦ ਸੀਜ਼ ਹੋਇਆ ਹੋਇਆ, ਕਾਂਗਰਸ ਤੋਂ ਲੱਤਾਂ ਵੱਜੀਆਂ ਇਹਨੂੰ, ਅਤੇ ਅੱਜ ਖੜ੍ਹਾ ਹੋ ਗਿਆ BJP ਨੇ, ਇਹਨੂੰ ਸ਼ਰਮ ਨਾ ਆਈ? 10 ਜਿਸ ਪਾਰਟੀ ਨੇ ਇਹਨੂੰ ਮੁੱਖ ਮੰਤਰੀ ਬਣਾ ਕੇ ਰੱਖਿਆ, ਐਡਾ ਬਸ਼ਰਮ ਬੰਦਾ ਹੈ ਵੀ ਜਾ ਕੇ ਪੈਰ ਚੜ੍ਹਦਾ ਹੁਣ? ਹੈਂ, ਦੇਖੋ ਮਿੱਤਰ ਪਿਆਰੇ, ਮੈਂ ਜਵਾਬ ਦਿੱਤਾ, ਰਾਹੁਲ ਗਾਂਧੀ ਜੀ ਕਹਿ ਕੇ ਗਏ ਆ ਵੀ ਹਫ਼ਤੇ 'ਚ, ਹੁਣ ਹਫ਼ਤਾ ਜੇ ਹੋਇਆ ਹੀ ਨਹੀਂ ਉਦੋਂ ਪਹਿਲਾਂ ਫਿਰ ਪੁੱਛੀ ਜਾਓ। ਦੇਖੋ ਮੇਰੀ ਗੱਲ ਨੂੰ ਸੁਣ ਯਾਰ, ਗਲਤ ਕਹਿ ਰਿਹਾ, ਪਿਛਲੀ ਵਾਰ 12 ਦਿਨ ਪਹਿਲਾਂ ਹੋਇਆ ਸੀ, ਕੀ ਹੋ ਗਿਆ ਸੀ ਫਿਰ? ਮੈਂ ਜਿਹੜੀ ਗੱਲ ਕਹਿ ਰਿਹਾ ਉਹਨੂੰ ਧਿਆਨ ਨਾਲ ਸੁਣੋ ਯਾਰ, ਜਦੋਂ ਹਾਈਕਮਾਂਡ ਕਹਿ ਕੇ ਗਈ ਹੈ ਕਿ ਸਰਵੇ ਚੱਲ ਰਿਹਾ ਭਾਈ, ਇੱਕ ਹਫ਼ਤੇ 'ਚ ਅਸੀਂ ਕਰ ਦਿਆਂਗੇ, ਅਤੇ ਭਾਈ ਸਬਰ ਜੀਵਨ ਦੇ ਹਰ ਮਕਸਦ ਦਾ ਦਰਵਾਜ਼ਾ ਖੋਲ੍ਹ ਦਿੰਦਾ। ਅੱਜ ਦਾ ਮੁੱਦਾ ਇੱਥੇ ਇਹ ਹੈ ਕਿ ਇਹ ਮੁੰਡਾ ਬਹੁਤ ਮੈਰੀਟੋਰੀਅਸ ਹੈ, ਇਹਨੂੰ ਘਰੇ ਬੁਲਾ ਕੇ ਟਿਕਟ ਦਿੱਤੀ ਹੈ, ਅੱਧਾ ਪੰਜਾਬ ਮਾਡਲ ਇਸ ਮੁੰਡੇ ਨੇ ਬਣਾਇਆ, ਵਿਦੇਸ਼ਾਂ ਤੋਂ 2.5 ਲੱਖ ਦੀ ਨੌਕਰੀ ਛੱਡ ਕੇ, ਮੈਂ ਇਹਨੂੰ ਕਹਿੰਦਾ ਜਾ ਵਾਪਸ ਇੰਗਲੈਂਡ, ਅੱਖਾਂ ਭਰ ਕੇ ਮੈਨੂੰ ਕਹਿੰਦਾ ਨਹੀਂ ਪਾਪਾ, ਮੇਰੇ ਪਾਪਾ ਨਾਲ ਵੀ ਮੈਂ ਗੱਲ ਕੀਤੀ ਹੈ, ਉਹ ਵੀ ਮੰਨਦੇ ਆ, ਅਤੇ ਚਾਚਾ ਮੈਂ ਆਪਣੇ ਪਿੰਡਾਂ 'ਚ ਵਾਪਸ ਜਾਣਾ। ਕਿਹੜਾ ਮੁੰਡਾ ਮੈਨੂੰ, ਹਾਂ ਯਾਰ ਤੂੰ ਇੱਕ ਬੰਦਾ ਦੱਸਣਾ ਜਿਹੜਾ ਇਹ ਕਹਿ ਦੂਗਾ ਵੀ ਮੈਂ 2.5 ਲੱਖ ਦੀ ਨੌਕਰੀ ਆ, ਜਿਹੜਾ ਮੁੰਡੇ ਨੌਕਰੀਆਂ, ਮੈਂ ਕਹਿੰਦਾ ਤਰਸਦੇ ਫਿਰਦੇ ਆ ਨੌਕਰੀਆਂ, ਕਿਸੇ ਨੂੰ 25,000 ਦੀ ਮਿਲ ਜਾਏ ਨਾ ਅਗਲਾ ਜੈ ਜੈਕਾਰ ਕਰਦਾ। ਇੱਕ ਮਿੰਟ ਯਾਰ, 2.5 ਲੱਖ ਰੁਪਈਏ ਦੀ ਨੌਕਰੀ ਛੱਡ ਕੇ, ਹੈਂ, ਇੰਟਰਨੈਸ਼ਨਲ ਸ਼ੂਟਰ ਓਲੰਪਿਕ ਖੇਡਿਆ ਹੋਇਆ, ਹੈਂ, ਛੱਡ ਕੇ ਆਪਣੇ ਪਿੰਡਾਂ 'ਚ ਆਉਣਾ ਚਾਹੁੰਦਾ, ਕਿੰਨੇ ਕੁ ਮੁੰਡੇ ਨੇ ਇਹੋ ਜਿਹੇ ਮੈਨੂੰ ਦਿਖਾ ਯਾਰ।
ਹੈ ਇਹ ਜਿਹੜੇ ਆ ਰਹੇ ਨੇ ਮੈਂ ਸਲਾਮ ਮਾਰਦਾ ਉਹਨਾਂ ਨੂੰ ਉਹ ਦੇਖਦੇ ਆ ਵੀ ਸਾਡਾ ਵਿਰਸਾ ਖਤਮ ਹੋ ਰਿਹਾ ਉਹ ਦੇਖਦੇ ਪੰਜਾਬ ਰਹਿਣ ਜੋਗਾ ਨਹੀਂ ਰਹਿਣਾ ਜੇ ਸਾਂਭਿਆ ਨਾ ਦੇਖੋ ਰਾਜਨੀਤੀ ਅਗਰ ਲੋਕਾਂ ਦੀ ਜ਼ਿੰਦਗੀ ਬਦਲ ਸਕੇ ਤਾਂ ਬਹੁਤ ਵਧੀਆ ਫਿਊਚਰ ਹੈ ਲੇਕਿਨ ਰਾਜਨੀਤੀ ਯਾਰ ਇੱਕ ਮਿੰਟ ਪਾਰਾ ਜੀ ਇੱਕ ਮਿੰਟ ਰਾਜਨੀਤੀ ਅਗਰ ਧੰਦਾ ਬਣ ਜੇ ਤਾਂ ਫਿਰ ਰਾਜਨੀਤੀ ਗੰਦੀ ਵੀ ਹੈ ਮੈਲੀ ਵੀ ਹੈ ਔਰ ਰਾਜਨੀਤੀ ਓਛੀ ਵੀ ਹੈ ਮੇਰੀ ਗੱਲ ਸੁਣੋ ਇਹਨੇ ਧੰਦਾ ਹੀ ਬਣਾ ਲਿਆ ਜਦੋਂ ਰਾਜਾ ਵਪਾਰੀ ਹੋ ਗਿਆ ਕਨਫਲਿਕਟ ਆਫ ਇੰਟਰਸਟ ਆ ਗਏ ਤਾਂ ਫਿਰ ਸੁਖਬੀਰ ਬਾਦਲ ਪੈਦਾ ਹੁੰਦਾ ਪੰਜਾਬ ਨੂੰ ਗਿਰਵੀ ਰੱਖਦਾ ਹੈ ਪੰਜਾਬ ਨੂੰ ਵੇਚਦਾ ਹੈ ਹੈਂ ਇੱਕ ਚੋਰੀ ਕਰਦਾ ਫਿਰ ਉੱਤੋਂ ਸੀਨਾ ਚੋਰੀ ਕਰਦਾ ਲੋਕਾਂ ਨੂੰ ਕੁੱਟਦਾ ਪੁਲਿਸ ਨੂੰ ਵਰਤਦਾ ਇਹ ਮੈਂ ਕਹਿੰਦਾ ਲੋਕ ਕਿਰਦਾਰਾਂ 'ਤੇ ਵਿਸ਼ਵਾਸ ਕਰਦੇ ਆ ਲੋਕ 17 ਸਾਲ ਦੀ ਜ਼ਿੰਦਗੀ 'ਤੇ ਵਿਸ਼ਵਾਸ ਕਰਨਗੇ ਲੋਕ 17 ਸਾਲ ਦੀ ਅਣਖ ਦੇ ਉੱਤੇ ਵਿਸ਼ਵਾਸ ਕਰਨਗੇ ਲੋਕ 17 ਸਾਲ ਦੀ ਇਮਾਨਦਾਰੀ 'ਤੇ ਵਿਸ਼ਵਾਸ ਕਰਨਗੇ ਕਾਕਾ ਕੋਈ 20,000 ਲੈ ਲਏ ਨਾ ਕਿਸੇ ਤੋਂ ਅਤੇ ਬੰਦਾ 20,000 ਬੰਦਿਆਂ ਨੂੰ ਦੱਸਦਾ ਜਾ ਕੇ ਚਾਹ ਦੀ ਦੁਕਾਨ 'ਤੇ ਪੋਤੜੇ ਖੁੱਲ ਜਾਂਦੇ ਆ 17 ਸਾਲ ਦਾ ਕਿਰਦਾਰ ਉਹਦੇ 'ਤੇ ਵਿਸ਼ਵਾਸ ਕਰਨਗੇ ਸਮਝ ਹਰੇਕ ਮਾਫੀਆ ਸ਼ਰਾਬ ਰੇਤ ਕੇਬਲ ਦੇਖੋ ਮੈਂ ਇੱਕ ਸਿੰਪਲ ਜੀ ਗੱਲ ਕਹਿ ਰਿਹਾ ਮੈਂ ਤਾਂ ਕਿਸੇ ਨੂੰ ਡਿਫੈਂਡ ਕੀਤਾ ਨਹੀਂ ਮੈਂ ਤਾਂ ਇਹ ਕਿਹਾ ਕਿ ਅਗਰ ਤੁਸੀਂ ਕੋਈ ਗੁਨਾਹ ਪ੍ਰੂਵ ਹੁੰਦਾ ਹੈ ਉਹਦੇ ਨਾਲ ਲਿੰਕ ਪ੍ਰੂਵ ਹੁੰਦਾ ਹੈ ਤਾਂ ਗੱਲ ਦੱਸੋ ਨਹੀਂ ਤਾਂ ਫਿਰ ਇਹ ਆਖਰੀ ਮਹੀਨੇ ਦੇ ਵਿੱਚ ਇਹ ਬਾਹ ਮਰੋੜਨ ਵਾਲੀ ਗੱਲ ਹੈ ਵੀ ਆਖਰੀ ਮਹੀਨਾ ਜਦੋਂ ਇਲੈਕਸ਼ਨ ਆ ਗਿਆ ਤੁਸੀਂ ਕਿਸੇ 'ਤੇ ਵੀ ਈ ਡੀ ਪਾ ਦਿੰਦੇ ਹੋ ਹੋਰ ਤੁਹਾਡੇ ਪੱਲੇ ਹੀ ਕੱਖ ਨਹੀਂ ਮੇਰੀ ਗੱਲ ਨੂੰ ਸਮਝੋ ਜੇ ਕੋਈ ਬੰਦੇ ਦੇ ਪ੍ਰੂਫ ਹੁੰਦਾ ਉਹਦੇ ਅਕਾਊਂਟ 'ਚੋਂ ਪੈਸੇ ਲੱਭਦੇ ਆ ਉਹਦਾ ਕੋਈ ਉਹ ਲੱਭਦਾ ਤੰਗ ਦਿਓ ਭਾਈ ਕੋਈ ਹੋਵੇ ਚਾਹੇ ਦ ਲਾਅ ਮਸਟ ਟੇਕ ਇਟਸ ਓਨ ਕੋਰਸ ਲਾਅ ਤੋਂ ਵੱਡਾ ਤਾਂ ਕੋਈ ਨਹੀਂ ਨਾ ਅਤੇ ਇਹ ਕਦ ਡਿਫੈਂਡ ਕੀਤਾ ਇਸ ਕਰਕੇ ਕਿ ਇਹ ਹਰਾਸ ਕਰਨ ਦੀ ਇੱਕ ਜਿਹੜੀ ਤੁਹਾਡੀ ਤੁਹਾਡਾ ਮਨਸੂਬਾ ਐਂ ਬੰਗਾਲ 'ਚ ਕਰਦੇ ਸੀ ਤੁਸੀਂ ਐਂ ਕੀਤਾ ਅੱਛਾ ਜਿਹੜੇ ਹੁਣ ਕੈਪਟਨ ਵਰਗੇ ਨੇ ਇਹ ਤਾਥਾ ਥਈਆ ਕਿਉਂ ਕਰਦੇ ਸੀ ਕਿਉਂਕਿ ਜਾਕਰ ਅੰਡਾ ਟਰੱਸਟ ਸੀ ਕਿਉਂਕਿ ਇਹਦੇ ਜਮਾਈ 'ਤੇ 200 ਕਰੋੜ ਦਾ ਕੇਸ ਪਾਤਾ ਸੀ ਇਹ ਤਾਂ ਉਦੋਂ ਚੀਕਾਂ ਮਾਰ ਲੈਂਦੇ ਆਈ ਇਹਦੀ ਬਾਂਹ ਮਰੋੜਦੇ ਜਦੋਂ ਇਹ ਤਾਂ ਆਪਦੀ ਜਾਨ ਬਚਾਉਣ ਨੂੰ ਲੜਦਾ ਰਿਹਾ ਇਹ ਪੰਜਾਬ ਬਚਾਉਣ ਨੂੰ ਕਿੱਥੇ ਲੜਿਆ ਅੱਜ ਵੀ ਕਹਿੰਦਾ ਹਰਾ ਦੂੰ ਉਹ ਹਰਾ ਕੇ ਕੀ ਮਿਲ ਜੂ ਪੰਜਾਬ ਦਾ ਜਿਤਾ ਤੇਰਾ ਭਾਈਆ ਜਿਤਾਊ ਜੋ ਮੇਰੀ ਪਾਰਟੀ ਦੇਖੋ ਮੇਰੀ ਗੱਲ ਸੁਣ ਜੋ ਪਾਰਟੀ ਦਾ ਸਟੈਂਡ ਆ ਉਹੀ ਮੇਰਾ ਸਟੈਂਡ ਖਤਮ ਤੁਸੀਂ ਪੁੱਛੋ ਪੰਜਾਬ ਦੇ ਸਾਰੇ ਦਫ਼ਤਰ ਸਰਕਾਰੀ ਦਫ਼ਤਰਾਂ 'ਚ ਕਰਪਸ਼ਨ ਦਾ ਬੋਲ ਪਾ ਤੁਹਾਡੀ ਸਰਕਾਰ ਬਣੀ ਤਾਂ ਲੈ ਮੈਂ ਤੁਹਾਨੂੰ ਅੱਜ ਕਹਿ ਕੇ ਜਾ ਰਿਹਾ ਜੇ ਇੱਕ ਕਰਪਸ਼ਨ ਕਰ ਗਿਆ ਤਾਂ ਜੁੰਮਾ ਦੇਈਓ ਜੇ ਮੈਂ 100 ਸਾਲ ਲੱਗਾ ਨਾ ਅਤੇ ਕਹਾਂ ਵੀ ਮੈਂ ਕਰਪਸ਼ਨ ਦੂਰ ਕਰ ਦੂੰ ਤਾਂ ਨਹੀਂ ਹੋਣੀ ਲੇਕਿਨ ਜੇ ਮੈਂ ਡਿਜੀਟਲ ਪੰਜਾਬ ਬਣਾ ਦਿਆਂ ਡਿਜੀਟਲ ਪੰਜਾਬ ਤਾਂ ਨਾ ਪਟਵਾਰੀ ਕੀ ਕਰ ਸਕਦਾ ਨਾ ਕਲਰਕ ਕੋਈ ਚੀਜ਼ ਕਰ ਸਕਦਾ ਘਰੇ ਬੈਠ ਕੇ ਪੰਚ ਮਾਰੀਓ ਤੁਹਾਡਾ ਸਰਟੀਫਿਕੇਟ ਤੁਹਾਡਾ ਲਾਇਸੈਂਸ ਤੁਹਾਡਾ ਕੋਈ ਵੀ ਕੰਮ ਹੈ ਉਹ ਤੁਸੀਂ ਘਰੇ ਬੈਠ ਕੇ ਕਰ ਸਕਦੇ ਹੋ ਇਹ ਡਿਜੀਟਲ ਪੰਜਾਬ ਦੀ ਇਹ 2007 ਦੀ ਚਿੱਠੀ ਆਈ ਹੈ ਸਿਸਟਮ ਰਜਿਸਟ ਕਰਦਾ ਉਹਨਾਂ ਨੂੰ ਲੱਗਦਾ ਦੁਕਾਨਦਾਰੀਆਂ ਬੰਦ ਹੋ ਜਾਣੀਆਂ ਉਹਨਾਂ ਨੂੰ ਲੱਗਦਾ ਸਾਡਾ ਜਿਹੜਾ ਰੋਜ਼ਮਰਾ ਦਾ ਪੈਸਾ ਉਹ ਬੰਦ ਹੋ ਜਾਣਾ ਆਰਕੀਟੈਕਟ ਨੇ ਨਕਸ਼ਾ ਬਣਾਇਆ ਨਕਸ਼ਾ ਬਣਾ ਕੇ ਭੇਜਿਆ ਤੁਸੀਂ ਭੇਜਿਆ ਆਰਕੀਟੈਕਟ ਦੇ ਥਰੂ 45 ਦਿਨਾਂ 'ਚ ਪਾਸ ਨਹੀਂ ਹੋਇਆ ਡੀਮ ਟੂ ਬੀ ਪਾਸ ਚੱਕ ਆ ਇਹ ਪੰਜਾਬ ਨਵਾਂ ਜਿਹੜਾ ਸਿਰਜਣ ਦੀ ਗੱਲ ਮੈਂ ਕਰ ਰਿਹਾ 170 ਸਰਵਿਸਿਜ਼ ਜਿਹੜੀਆਂ ਰਾਹੁਲ ਜੀ ਕਹਿ ਕੇ ਗਏ ਨੇ 170 ਸਰਵਿਸਿਜ਼ ਤੁਹਾਡੇ ਘਰੇ ਬੈਠੇ ਤੁਹਾਨੂੰ ਮਿਲਣਗੀਆਂ ਔਰ ਮੈਂ ਇਹ ਕਹਿ ਰਿਹਾ ਕਿ ਕਾਂਗਰਸ ਦੇ ਬਦਲਾਵ ਨੂੰ ਤੁਸੀਂ ਦੇਖੋ ਇਹੋ ਜਿਹੇ ਜਵਾਕਾਂ ਨੂੰ ਕਦੇ ਟਿਕਟ ਦਿੱਤੀ ਸੀ ਕਿਸੇ ਨੇ ਦੱਸੋ ਇਹ ਮੈਂ ਤੁਹਾਨੂੰ ਕਹਿ ਰਿਹਾ ਹੀਰੇ ਮੁੰਡੇ ਨੇ ਅੱਜ ਇਹਦਾ ਫਾਦਰ 10 ਸਾਲ MLA ਰਿਹਾ ਮੈਂ ਉੱਥੇ ਖੇਡਦਾ ਵੱਡਾ ਹੋਇਆ ਹੈ ਨਾ ਇਹ ਮਤਲਬ ਧੂਰੀ ਦੇ ਮੇਰਾ ਪਿੰਡ ਕੱਕੜਾਲ ਸਾਡੇ ਦਾਦਿਆਂ ਦੀ ਰਿਸ਼ਤੇਦਾਰੀ ਸੀ ਠੀਕ ਹੈ ਇਹਦਾ ਪਿੰਡ ਮਾਨ ਵਾਲਾ ਉੱਥੇ ਹੀ ਮੈਂ ਵੱਡਾ ਹੋਇਆ ਅੱਜ ਇਹ ਮੁੰਡਾ ਪੂਰਾ ਲੋਕਲ ਹੈ ਔਰ ਇੰਗਲੈਂਡ ਬੈਠੇ ਵੀ ਜੇ ਸਰੀਰ ਉੱਥੇ ਸੀ ਅਤੇ ਰੂਹ ਇੱਥੇ ਸੀ ਆ ਕੇ ਪਟਿਆਲੇ ਮਿਲਿਆ ਮੈਨੂੰ ਪਟਿਆਲੇ ਆ ਕੇ ਮੈਨੂੰ ਕਹਿੰਦਾ ਚਾਚਾ ਜੀ ਮੈਂ ਰਿਸਰਚ ਕਰੂੰਗਾ ਜਿਹੜਾ ਪਾਣੀਆਂ ਦੇ ਉੱਤੇ ਰਿਸਰਚ ਹੋਈ ਔਰ ਵਾਟਰ ਦੀ ਅਗਰੀਮੈਂਟ ਦੀ ਗੱਲ ਜਿਹੜੀ ਅਨਿਰੁਧ ਤਿਵਾੜੀ ਜੀ ਤੋਂ ਪੁੱਛਿਓ ਜਿਹੜਾ ਪਾਣੀ ਦਾ ਪਾਲਿਸੀ ਬਣੀ ਹੈ ਜਿਹੜੇ ਡਾਰਕ ਜ਼ੋਨ ਬਣ ਗਏ ਇਸ ਮੁੰਡੇ ਦੀ ਜੈਨਸਿਸ ਹੈ ਉਹ
ਇਹ ਆਕਸਫੋਰਡ ਤੋਂ ਮੇਰੇ ਖਿਆਲ ਦੇ ਵਿੱਚ 300 ਪੇਜਾਂ ਦੀ ਇਹਦੀ ਰਿਸਰਚ ਜਿਹੜੀ ਹੈ, ਇਟ ਇਜ਼ ਦੀ ਫਾਈਨੈਸਟ ਰਿਸਰਚਿਸ ਇਨ ਦੀ ਕੰਟਰੀ, ਉਹ ਉੱਥੋਂ ਲਿਆਂਦਾ, ਫਿਰ ਇਹਨੂੰ ਇੱਥੇ ਫੜ ਕੇ ਲਿਆਂਦਾ। ਮੈਂ ਕਿਹਾ ਉਹ ਤੂੰ ਮੇਰਾ ਮੇਰੀ ਥੋੜ੍ਹੀ ਮਦਦ ਕਰ ਜਾ ਅਤੇ ਤੂੰ ਤਾਂ ਨੌਕਰੀ 'ਤੇ ਵਾਪਸ ਜਾਏਗਾ। ਕਹਿੰਦਾ ਚਾਚਾ ਜੀ ਮੈਂ ਵਾਪਸ ਨਹੀਂ ਜਾਣਾ ਚਾਹੁੰਦਾ, ਮੈਂ ਆਪਣੇ ਪਿੰਡਾਂ 'ਚ ਜਾਣਾ ਚਾਹੁੰਦਾ। ਹੁਣ ਤੁਸੀਂ ਮੈਨੂੰ ਦੱਸੋ, ਜੇ ਕਿਸੇ 'ਚ ਇਹੋ ਜਿਹਾ ਵਲਵਲਾ ਹੈ ਅਤੇ ਪਾਰਟੀ ਉਹਨੂੰ ਅੱਗੇ ਲਿਆਉਂਦੀ ਹੈ, ਬਾਕੀ ਲੋਕਾਂ ਦਾ ਜੇ ਕਾਂਗਰਸ ਇਕੱਠੀ ਹੋ ਗਈ, ਕਾਂਗਰਸ ਨੂੰ ਕੋਈ ਨਹੀਂ ਹਰਾ ਸਕਦਾ। ਬਿਲਕੁਲ ਵੀ ਨਹੀਂ ਬੇਟਾ, ਤੂੰ ਪਹਿਲਾਂ ਇੱਕ ਗੱਲ ਨੂੰ ਸਮਝ, ਫ੍ਰੀ ਵੀ ਕਿੱਥੋਂ ਹੋਈ? ਜਦੋਂ ਮਾਫੀਏ ਦਾ ਢਿੱਡ ਪਾੜ ਕੇ ਪੈਸੇ ਕੱਢੇ ਉਹ ਫ੍ਰੀ ਵੀ ਹੈ? ਜਦੋਂ ਕਹਿ ਰਹੇ 40,000 ਕਰੋੜ ਰੁਪਈਆ ਰੇਤ 'ਚੋਂ ਸ਼ਰਾਬ 'ਚੋਂ, ਅੱਜ ਤੱਕ ਕਿਸੇ ਨੇ ਕਿਹਾ ਇਹ ਸਾਰੇ ਇੱਥੋਂ ਹੀ ਖਾਂਦੇ ਪੀਂਦੇ ਰਹੇ ਆ? ਇਹ 3 ਲੱਖ ਕਰੋੜ ਰੁਪਈਏ ਦਾ ਜਿਹੜਾ ਕਰਜ਼ਾ ਇਹਨਾਂ ਨੇ ਚੜਾਇਆ ਆਹ ਪੈਸੇ ਖਾ ਕੇ, ਸਟੇਟ ਦੇ ਰਿਸੋਰਸਿਸ ਸਟੇਟ ਦੇ ਖਜ਼ਾਨੇ 'ਚ ਪਾ ਕੇ ਡਬਲ ਕਰੂੰ? ਅਤੇ ਭਾਈ ਮੈਨੂੰ ਇੱਕ ਗੱਲ ਦੱਸ, ਜੇ ਕੋਈ 5ਵੀਂ ਕੁੜੀ ਪਾਸ ਕਰਦੀ ਹੈ ਤਾਂ ਉਹਨੂੰ 5,000 ਦੇ ਦਈਏ? ਕਿਸੇ ਦਾ ਠਹਿਰ ਨਾ ਯਾਰ, ਹੁਣ ਮੈਨੂੰ ਬੋਲਣ ਦੇਣਾ, ਜਵਾਬ ਮੈਂ ਦਊਂਗਾ, ਮੈਨੂੰ ਐਂ ਦੱਸ। ਅਤੇ ਫਿਰ ਅਸੀਂ ਫਿਊਚਰ 'ਚ ਇਨਵੈਸਟ ਕਰ ਰਹੇ ਹਾਂ ਕਿ ਨਹੀਂ, ਇਹ ਕਿਹੜੀ ਫ੍ਰੀ ਵੀ ਹੈ? ਫਿਰ ਅਸੀਂ ਐਜੂਕੇਸ਼ਨ 'ਚ ਇਨਵੈਸਟ ਕਰ ਰਹੇ ਹਾਂ ਕਿ ਨਹੀਂ? ਫਿਰ ਅਗਲੀ ਜਨਰੇਸ਼ਨ 'ਚ ਇਨਵੈਸਟ ਕਰ ਰਹੇ ਹਾਂ ਕਿ ਨਹੀਂ? ਫਿਰ ਉਹਨੂੰ ਹਿੱਸੇਦਾਰ ਅਤੇ ਭਾਗੀਦਾਰ ਬਣਾ ਰਹੇ ਹਾਂ ਕਿ ਨਹੀਂ? ਅਤੇ ਜੋ 10ਵੀਂ ਪਾਸ ਕਰਦੀ, ਅੱਜ ਡਰੋਪ ਆਊਟਸ ਨੇ 1.8% ਰਜਿਸਟਰੀਆਂ ਕੁੜੀਆਂ ਦੇ ਨਾਂ 'ਤੇ ਨੇ ਬੇਟਾ। ਅਤੇ ਜੇ ਕੋਈ ਕੁੜੀ ਦੇ ਨਾਂ ਦੇ ਉੱਤੇ ਰਜਿਸਟਰੀ ਕਰਾਓ, ਮਾਂ, ਧੀ, ਭੈਣ, ਰਜਿਸਟਰੀ ਦੀ ਫੀਸ ਮਾਫ, ਇਹ ਮਾੜੀ ਚੀਜ਼ ਹੈ। ਮੈਂ ਮਹਿਲਾਵਾਂ ਦੇ ਲਈ ਕਹਿ ਰਿਹਾ, ਗ੍ਰਹਿਣੀਆਂ ਜਿਹੜੀਆਂ ਨੇ, ਜਿਹੜੀਆਂ ਘਰੇ ਕੰਮ ਕਰਦੀਆਂ ਨੇ, ਕੀ ਉਹਨਾਂ ਦੀ ਮਤ ਕਰਨਾ? ਜੇ ਮੋਦੀ ਕਹਿੰਦੇ ਤਾਂ ਫਿਰ ਉਹ ਮਤ ਹੈ, ਜੇ ਸਿੱਧੂ ਕਹਿੰਦੇ ਉਹ ਮਤ ਨਹੀਂ। ਵਾਹ ਤੇਰੇ, 8 ਸਿਲੰਡਰ ਫ੍ਰੀ ਉਹਦੇ ਨਾਲ 1100 ਰੁਪਈਏ। ਅਤੇ ਜੇ ਕੇਜਰੀਵਾਲ ਆ ਕੇ ਕਹਿੰਦਾ 18 ਸਾਲ ਕੀ ਲੜਕੀ, ਸੁਣ ਲੈਣਾ ਯਾਰ, 18 ਸਾਲ ਕੀ ਲੜਕੀ ਕੇ ਉੱਪਰ ਕੋਈ ਦੇਂਗੇ, ਕਿਉਂ ਵੋਟ ਲੈਣੀ? ਤੂੰ ਮੇਰੀ ਗੱਲ ਸੁਣ, ਇੱਕ ਮੈਂ ਕਾਕਾ ਯਾਰ ਸੁਣ ਲਾ ਯਾਰ, ਮੈਂ ਐਵੇਂ ਨਾ ਬੋਲੀ। 18 ਸਾਲ ਦੀ ਕੁੜੀ ਦੇ ਮੈਨੂੰ ਜਵਾਬ ਦੇ ਫਿਰ ਤੇਰੇ ਕੋਲੋਂ, 18 ਸਾਲ ਦੀ ਕੁੜੀ ਤੋਂ ਉੱਤੇ ਸਿਰਫ ਵੋਟ ਲੈਣ ਦਾ ਮਕਸਦ ਹੈ? ਅਸੀਂ ਉਹ ਗੱਲ ਕਰ ਰਹੇ ਹਾਂ ਕਿ ਜਿਹੜੀ ਦੂਜੀ 'ਚ ਵੀ ਪੜ੍ਹਦੀ ਹੈ, 5ਵੀਂ 'ਚ ਵੀ ਪੜ੍ਹਦੀ ਹੈ, ਉਹਨੂੰ ਪੜ੍ਹਾਉਣਾ ਕਿਵੇਂ ਹੈ? ਫਿਰ ਐਂਟਰਪ੍ਰਨਰ ਕਿਵੇਂ ਬਣਾਉਣਾ? ਫਿਰ ਪ੍ਰੋਸੈਸਿੰਗ ਇੰਡਸਟਰੀ ਦੇ ਵਿੱਚ ਜਿਹੜਾ ਚੌਲਾਂ ਦੇ ਉੱਤੋਂ ਰਾਈਸ ਬ੍ਰੈਨ, ਈਵੀਟ ਬ੍ਰੈਨ, ਰਾਈਸ ਪ੍ਰੋਟੀਨ, ਰਾਈਸ ਫੈਟ, ਇਹ ਸਿਰਫ ਬਿਰਲੇ ਟਾਟਿਆਂ ਨੇ ਠੇਕਾ ਲੈ ਲਿਆ? ਲੈ ਮੈਂ ਕਹਿੰਦਾ ਮੌਲਾਂ 'ਚ ਦੇਖੀ, ਪੰਜਾਬ ਫਾਰਮਰਸ ਸਟੋਰ ਮਿਲੇਗਾ ਤੈਨੂੰ। ਲੋਅ ਐਂਡ ਆਰਡਰ ਨੂੰ ਛੱਡ ਕੇ, ਬੇਅਦਬੀ ਅਤੇ ਡਰੱਗਸ ਨੂੰ ਛੱਡ ਕੇ, ਇਹ ਡਰੱਗਸ ਕਹਿੰਦਾ ਮੁੱਦਾ ਹੀ ਨਹੀਂ ਹੈ। ਕੇਜਰੀਵਾਲ ਆਇਆ ਕਹਿੰਦਾ ਮੁੱਦਾ ਹੀ ਨਹੀਂ ਹੈ ਡਰੱਗ। ਕਿਉਂ ਡਰੱਗ ਮੁੱਦਾ ਨਹੀਂ ਹੈ? ਕਿਉਂਕਿ ਬੂਟ ਚੱਟੇ ਨੇ ਮਜੀਠੀਏ ਦੇ, ਜਦੋਂ ਬੂਟ ਹੀ ਚੱਟ ਲਏ ਔਰ ਮਾਫੀ ਉਹ ਮੰਗ ਲਈ ਤਾਂ ਮੁੱਦਾ ਆਪੇ ਨਹੀਂ, ਕੀ ਜਵਾਬ ਦਊ? ਅੱਛਾ ਹੁਣ ਇਹ ਪੁੱਛੋ ਇਹਨੂੰ ਵੀ ਤੈਂ ਬੂਟ ਚੱਟੇ, ਤੈਂ ਮਾਫੀ ਮੰਗੀ, ਮੈਂ ਮਾਫੀ ਰਿਲੀਜ਼ ਕੀਤੀ, ਇਹਨੂੰ ਇਹ ਪੁੱਛੋ ਵੀ ਤੇਰਾ ਉਦੋਂ ਦਾ ਪ੍ਰਧਾਨ ਰੈਜ਼ਿਗਨੇਸ਼ਨ ਦੇ ਕੇ ਗਿਆ ਕਿ ਨਹੀਂ ਗਿਆ, ਜਿਹਨੂੰ ਤੂੰ ਕਹਿੰਦਾ CM ਫੇਸ਼, ਉਹੀ ਭੱਜ ਲਿਆ ਸੀ ਤੇ ਤੋਂ। ਅਤੇ ਤੂੰ ਵੱਡਾ ਪਾਟੇਖਾਂ ਬਣਿਆ ਫਿਰਦਾ, ਰਿਮੋਟ ਨਾਲ ਨਹੀਂ ਚੱਲਣਾ ਪੰਜਾਬ ਪਾਲਸੀਆਂ ਦੇ। ਹਾਂਜੀ ਹੁਣ ਅਗਲਾ ਸਵਾਲ ਤੂੰ ਸੁਣ। ਦੇਖੋ ਮੈਂ ਤੁਹਾਨੂੰ ਇਲਤਜਾ ਕਰਦਾ, ਤੁਸੀਂ ਕਹੀ ਜਾਂਦੇ ਕਾਂਗਰਸ 'ਚ ਲੜਾਈ ਹੈ, ਮੈਨੂੰ ਤਾਂ ਤੁਹਾਡੇ 'ਚ ਲੱਗ ਰਹੀ ਹੈ। ਮੈਂ ਵੀ ਕਹੀ ਜਾਂਦਾ ਵੀ ਕਾਂਗਰਸ 'ਚ ਵੀ ਬਾਹਰਲੇ ਬੰਦੇ ਆ ਕੇ ਕਰਦੇ। ਹੋਰ ਦੱਸੋ, ਮੇਰੀ ਇੱਕ ਗੱਲ ਨੂੰ ਸੁਣੋ ਯਾਰ, ਮੈਂ ਦੇਖੋ ਮੇਰੀ ਪਹਿਲੀ ਗੱਲ, ਛੋਟੇ ਭਾਈ ਕੋਈ ਵੀ ਬੰਦਾ ਇੱਥੇ ਤਾਂ ਆਹ ਨਸ਼ਾ ਤਸਕਰ ਬਿਆਨ ਦੇਈ ਜਾਂਦਾ, ਜਿਵੇਂ ਮਿਊਂਸਪੈਲਿਟੀ ਦਾ ਸਾਂਢ ਫਿਰਦਾ ਹੁੰਦਾ ਉੱਦਾਂ ਦੇਈ ਜਾਂਦਾ। ਅਤੇ ਭਾਈ ਮੇਰੀ ਗੱਲ ਨੂੰ ਸੁਣੋ, ਇਹਨੇ MLA ਨਹੀਂ ਹੈ, ਬਿਲਕੁਲ ਨਹੀਂ ਹੈ, ਹੁਣ ਕੋਈ MLA ਨਹੀਂ, ਮੈਂ ਵੀ ਨਹੀਂ MLA ਨਹੀਂ ਹਾਂ, ਲੈ ਗਏ ਸਾਰੇ, ਲੈ ਗਏ ਹੁਣ ਨਵੀਂ, ਦੇਖੋ ਨਵੀਂ ਸਰਕਾਰ ਬਣੂ ਬੇਟਾ। ਕਿਸੇ ਦਾ ਵੀ ਲੋਕਤੰਤਰ ਦੇ ਵਿੱਚ ਬਿਆਨ ਦੇਣਾ ਹੱਕ ਹੈ, ਤੁਸੀਂ ਉਹਨੂੰ ਸਹੀ ਸਮਝੋ ਮਾੜਾ ਸਮਝੋ ਇਹ ਤੁਹਾਡਾ ਅਧਿਕਾਰ ਹੈ। ਲੇਕਿਨ ਮੇਰੇ ਵੱਲੋਂ ਕਿਸੇ ਵੀ ਕਾਂਗਰਸੀ ਦੇ ਵਰਕਰ ਦੇ ਉੱਤੇ ਵੀ ਕਦੇ ਟਿੱਪਣੀ ਹੋ ਤਾਂ ਫਿਰ MLA ਉਹਨੇ ਜੋ ਕਹਿਣਾ ਉਹਦੇ ਉੱਤੇ ਤੁਸੀਂ ਆਪਣਾ ਡੈਰੀਵੇਟਿਵ ਦੇ ਸਕਦੇ ਹੋ ਛੋਟੇ ਭਾਈ। ਬਾਕੀ ਇਸ ਹਲਕੇ ਦੀ ਮੈਂ ਤੁਹਾਨੂੰ ਗਰੰਟੀ ਦੇ ਦਿੰਦਾ, ਇਸ ਹਲਕੇ ਦੀ ਟਿਕਟ ਪੂਰੀ ਮੈਰਿਟ 'ਤੇ। ਦਿਸ ਬੋਏ ਨੋਟ ਦੀ ਬ੍ਰੇਨ ਚਾਈਲਡ ਬਟ ਦਿਸ ਬੋਏ ਹੈ, ਦਿਸ ਬੋਏ ਹੈਜ਼ ਐਕਚੁਲੀ ਮੇਰੀ ਵਿਜ਼ਨ ਨੂੰ ਕੱਪੜੇ ਪਾਏ ਬੜੇ ਸੋਹਣੇ।
इट विल बी देखो इट विल बी अ फार्स इफ आई से दैट इट इज हिज ब्रेन चाइल्ड नो इट इज नॉट यस किसानी दे उत्ते जिहड़ा मैं मैनुफैक्चर बड़ी बड़ी मेरी बहसा हुई होर होया पर जो ये छड के आ ही गया किसानी दे उत्ते जिहड़ा भी विजन है इट इज हिज ब्रेन चाइल्ड दैट आई कैन गिव यू 100% कि जो किसानी दे उत्ते लिखा गया जो किसानी दे उत्ते और वाटर डिप्लीशन दे उत्ते लिखा गया दैट इज द ब्रेन चाइल्ड ऑफ स्मिथ सिंह एंड इत्थे 75% पिंड ने और मैं थोनू गरंटी देना कि ये मुंडा एक विजनरी मुंडा है मैनू एक गल दस आप सारू रात सुपने च सिद्धू ही आ सिद्धू आ गया आ गया आ गया आ जरा आ गोलगप्पा जहा फिर प्रकार लैके वाया हुआ सुखा है एक दिन गोलगप्पे खाइए मैनू ए लगता गोलगप्पा गोलगप्पे खाई जाना एक दिन फुटबाल खेडे ए लगता फुटबाल फुटबाल खेडती है मेरी गल सुन ये अच्छा अच्छा ऊल जलूल बोलू गंद बोलू मैं जवाब दे सदा क्योंकि आप ही इन्ने गंदे ने लेकिन मैं राजनीति के शिष्टाचार तो कदे थले नहीं गिरिया लेकिन मैं तुहानू इन्ना गरंटी दे दिना कि भज्जू है इन्हां नू ये डर है ये सारे चोरां नू देखो ये ऑल इन वन माफिया मैं तो कहा सी उदन रेत बेचते रहे ने 40-40 करोड़ जमा कराते हैं जिते हफ्ते दे विच असीं 50 करोड़ रुपया कमाने ठीक है ये होर देख लो तुसी किन्ना ही कुछ करते रहे किन्ना ही कुछ बसा सारी संदीप ट्रांसपोर्ट माधो के ट्रांसपोर्ट ये आ लंबू इन ताकत तो दो उदों ही भुंदर जाता उदों ही भुंदर जा डाकू बन जाता ऐ ऐ ऐ ऐ ना ऐ कृपाना रख के गल के उत्ते संदीप ट्रांसपोर्ट तो माधो के ट्रांसपोर्ट उन्होंने कहना बसा दे दे दीपक ढाबा ठीक है इन्होंने ढाबे नहीं छड़े फरौती वाले बंदे ने एक हरेक बंदे का बिजनेस खोणगे ਤੁਸੀਂ ਬਦਮਾਸ਼ ਵਾੜਨੇ ਸ਼ਹਿਰਾਂ 'ਚ ਕੁੰਡੇ ਵਾੜਨੇ ਆ ਅਤੇ ਸਿੱਧੂ ਖੜਾ ਇਹਨਾਂ ਦੇ ਅੱਗੇ ਭਜਾਊ ਇਹਨਾਂ ਨੂੰ ਲੀਕੋ ਲੀਕ ਅੱਛਾ ਮੇਰੇ ਮੈਨੂੰ ਗੱਲ ਮੇਰੇ ਮਜੀਠੀ ਇਹਦੇ ਪਿਓ ਦਾ ਉਹ ਹੈਂ ਇਹ ਕਿੱਥੋਂ ਇਹ ਤਾਂ ਜਾ ਕੇ ਡਾਇਰ ਦੇ ਕੋਲ ਫਿਰਦਾ ਹੁੰਦਾ ਸੀ ਇਹਦਾ ਦਾਦਾ ਬਾਬਾ ਹੈਂ ਚਲੋ ਹੁਣ ਆਪਾਂ ਖਤਮ ਕਰ ਦਈਏ ਪੰਜਾਬ ਮਾਡਲ ਕਹਿੰਦਾ ਇਹ ਨਹੀਂ ਕਹਿੰਦਾ ਵੀ ਖਜ਼ਾਨਾ ਖਾਲੀ ਹੈ ਇਹ ਕਹਿੰਦਾ ਵੀ ਇਹਨਾਂ ਚੋਰਾਂ ਦਾ ਢਿੱਡ ਪਾੜ ਕੇ ਭਰਨਾ ਕਿੱਦਾਂ ਔਰ ਮੈਂ ਭਰ ਕੇ ਦਊਂ 1,00,000 ਕਰੋੜ ਰੁਪਈਆ ਇਸ ਪੰਜਾਬ ਦੀ ਧਰਤੀ ਦੇ ਉੱਤੇ ਇਹਨਾਂ ਲੋਕਾਂ 'ਤੇ ਲਾ ਕੇ ਦਊਂ ਜਾਂ ਸਿੱਧੂ ਹੈ ਨਹੀਂ ਜਾਂ ਸਿੱਧੂ ਹੈ ਨਹੀਂ ਜਾਂ ਮਾਫੀਆ ਨਹੀਂ ਜਾਂ ਟਾਂਡਿਆਂ ਵਾਲੀ ਨਹੀਂ ਮਿੱਤਰਾ ਜਾਂ ਟਾਂਡਿਆਂ ਵਾਲੀ